अचानक मारन की कोशिश के हिसाब न आए से जोर जोर दरवाजे खड़कान लगे और बहुत गाली गलोच बहुत माड़ी गलियां कीतियां। बच्चे छोटे छोटे घर से किसी अगर खुलिया होंदा तो शायद मार भी देंदे। तो उन्होंने एक पुलिस मुलाजिम भी जो उन्होंने हेल्प कर रहा है। सानू कॉल गई जी भी बाहर कोई इस तरह आके दरवाजे गेट नू तोड़ रहे तोड़न की कोशिश कर रहे हैं। असी आए हैं जी तो वह तो जा चुके से साढ़े सामने ही उन्होंने कार बड़ी स्पीड नाल लंघाई। पुलिस मुलाजम दी शह ते सारा कुछ होया जी। अचानक ही जोर जोर नाल गेट तोड़न की आवाज़ आई। चार बंदे सी ते गेट नू बहुत ज़्यादा गालां कढ़ी जांदे सी ते गेट नू भन्नी जा रहे सी। कह रहे सी तुसीं गेट खोलो सी तुहानू मार देने। रात 10:15 हरजिंदर सिंह सैनी आया दारू नाल फुल डक्या होया। चार पांच जने कार ते बूहे अगे कार रोक के गाल मंदा कढ़िया बूहे नूं लत्तां मारदा रहा इट्टां मारन की कोशिश कीती। फिर दोबारा वापस आए फिर उन्होंने गालां कढ़ियां तो उन्होंने इन्ना डर नहीं हैगा कि इन्ने बंदे खड़े आ फिर भी कोलो लंघ के जाके फिर गालां कढ़ के कोलो गए। काफ़ी गाली गलोच करते पे से जो अभी इतने बराबर आए उन्होंने देखा भी बंदे इधरों भी आ गए इधरों भी आ गए तो वह कार पजा के लै गए। ਉਵੇਂ ਹੀ ਉਸ ਪੀ ਸੀ ਆਰ ਵਾਲਿਆਂ ਨੇ ਰੋਕਿਆ ਉਹਨਾਂ ਨੂੰ ਉਹਨਾਂ ਨਾਲ ਗੱਲ ਕਰਕੇ ਵਾਪਿਸ ਆਏ ਨੇ ਤਾਂ ਫਿਰ ਸਾਨੂੰ ਗੱਲ ਗਲੋਚ ਕਰਕੇ ਮਾਰਨ ਦੀ ਧਮਕੀ ਦੇ ਕੇ ਅਤੇ ਸਾਡੇ ਕੋਲੋਂ ਸਪੀਡ ਨਾਲ ਲੰਘੇ। ਇਹ ਤਾਂ ਪੰਜਾਬ ਪੁਲਿਸ ਦੇ ਨਾਮ 'ਤੇ ਧੱਬਾ ਹੈ ਅਤੇ ਇੱਕ ਉਹ ਹਰਜਿੰਦਰ ਸਿੰਘ ਸੈਣੀ ਐੱਸ ਐੱਸ ਪੀ ਔਫਿਸ ਮੁਲਾਜ਼ਮ ਹੈ ਜੀ। ਦਾਰੂ ਪੀਤੀ ਸੀਗੀ ਅਤੇ ਇਹਨਾਂ ਤੋਂ ਜੇ ਉਹ ਅੱਜ ਹਰਕਤ ਕੀਤੀ ਹੈ ਜੇ ਕਿਤੇ ਗੇਟ ਖੁੱਲਿਆ ਹੁੰਦਾ ਜਾਂ ਕੁਛ ਹੈ ਸਾਡੇ 'ਤੇ ਕੋਈ ਜਾਨਲੇਵਾ ਹਮਲਾ ਵੀ ਕਰ ਸਕਦੇ ਸੀਗੇ। दरवाजे खड़कान लगे और बहुत गाली गलोच बहुत माड़ी गलियां कीतियां। बच्चे छोटे छोटे घर से किसी अगर खुलिया होंदा तो शायद मार भी देंदे। उन्हें बड़ा मतलब दुर्व्यवहार किया मतलब अच्छा व्यवहार नहीं उन्हां दा जिहड़ा कुछ साडे नाल उन्होंने किया। किन्ने लोग सी कोई पता लग्या होवे तुहानूं? चार करीब सीगे तो उन्होंने एक पुलिस मुलाजिम भी जो उन्होंने हेल्प कर रहा है। उन्होंने श्रेय नाल ही उन्होंने योगदान नाल ही बहुत ज्यादा कोई तुम जानते हो कौन सी हो? नहीं इन्हें नहीं मैं जानती। अच्छा जी हम मांग की कर रहे हो प्रशासन तो? प्रशासन तो यही मांग है कि जो कुछ साढ़े प्रति कदम उठाया जाए तो इनके बारे पूरी कारोबारी की जाए। हाँ जी थोड़ा की नाम है? मेरा नाम वीना रानी है जी। मैं तो नवदीप तोड़िए की सिस्टर हाँ। सानू कॉल गई जी भी बाहर कोई इस तरह आके दरवाजे गेट नू तोड़ रहे तोड़न की कोशिश कर रहे हैं। असी आए हैं जी तो वह तो जा चुके से साढ़े सामने ही उन्होंने कार बड़ी स्पीड नाल लंघाई। उवें ही उस पी सी आर वालिया ने रोकया उन्होंने उन्हां नाल गल करके वापिस आए ने तो फिर सानू गाल गलोच करके मारन की धमकी दे के साडे कोलो स्पीड नाल लंघे। बस आई कुछ असी देखे और पुलिस मुलाजम की शह ते सारा कुछ होया जी। अच्छा ते जो दो तीन घंटे कंप्लेट कीती हो गया कोई पुलिस वाले नहीं आए की मांग कर रहे हैं कारवाई की जाए जी। शहर विच चोरियां इन्नियां हो रही ने जे पुलिस इन्नी ढिल करेगी कारवाई करन ते ते ये गुंडागर्दी होर वधेगी। इस गल की पूरी जांच करके इनक्वायरी करके तो पुलिस मुलाजम ते कार्रवाई की जाए यह साड़ी यही मांग है जी। जी की घटना हुई है जी? इतने नवदीप दुड़िया की मिसिज है
ਤੇ ਸਾਡੇ ਘਰ ਅਸੀਂ ਬੈਠੇ ਹੋਏ ਸੀ ਆਰਾਮ ਨਾਲ ਤੇ ਇੱਕਦਮ ਅਚਾਨਕ ਹੀ ਜ਼ੋਰ-ਜ਼ੋਰ ਨਾਲ ਗੇਟ ਤੋੜਨ ਦੀ ਆਵਾਜ਼ ਆਈ ਤੇ ਚਾਰ ਬੰਦੇ ਸੀ ਤੇ ਗੇਟ ਨੂੰ ਬਹੁਤ ਜ਼ਿਆਦਾ ਗਾਲਾਂ ਕੱਢੀ ਜਾਂਦੇ ਸੀ ਤੇ ਗੇਟ ਨੂੰ ਭੰਨੇ ਜਾ ਰਹੇ ਸੀ ਕਹਿ ਰਹੇ ਸੀ ਤੁਸੀਂ ਗੇਟ ਖੋਲੋ ਅਸੀਂ ਤੁਹਾਨੂੰ ਮਾਰ ਦੇਣਾ ਤੇ ਅਸੀਂ ਗੇਟ ਥੋੜ੍ਹੀ ਦੇਰ ਪਹਿਲਾਂ ਹੀ ਬੰਦ ਕੀਤਾ ਸੀ ਹਜੇ ਤੇ ਇੰਨੀ ਜ਼ੋਰ ਜ਼ੋਰ ਨਾਲ ਮਤਲਬ ਗੇਟ ਭੰਨ ਰਹੇ ਸੀ ਸਾਨੂੰ ਸੀਗਾ ਡਰ ਵੀ ਸ਼ਾਇਦ ਗੇਟ ਟੁੱਟ ਜਾਏਗਾ ਤੇ ਉੰਨੀ ਦੇਰ ਨੂੰ ਅਸੀਂ ਪੁਲਿਸ ਨੂੰ ਕਾਲ ਕੀਤੀ ਤੇ ਅਸੀਂ ਉਹਨਾਂ ਨੂੰ ਕਿਹਾ ਪੁਲਿਸ ਆਉਂਦੀ ਪਈ ਆ ਉਹਨਾਂ ਨੇ ਇੰਨੀ ਗੱਲ ਸਾਡੀ ਸੁਣੀ ਤੇ ਫਟਾਫਟ ਇੱਕ ਕਾਰ 'ਚ ਇੱਕ ਦੂਜੇ ਨੂੰ ਜ਼ਬਰਦਸਤੀ ਫਟਾਫਟ ਇੱਕ ਜਿਹੜਾ ਗੇਟ ਭੰਨਦਾ ਪਿਆ ਸੀ ਉਹਨੂੰ ਕਾਰ ਵਿੱਚ ਫਟਾਫਟ ਜ਼ਬਰਦਸਤੀ ਉਹਨਾਂ ਸੱਟਿਆ ਤੇ ਭੱਜ ਗਏ ਕਾਰ ਫਿਰ ਦੁਬਾਰਾ ਨੰਗੇ ਜੀ ਫਿਰ ਦੁਬਾਰਾ ਵਾਪਸ ਆਏ ਫਿਰ ਉਹਨਾਂ ਨੇ ਗਾਲਾਂ ਕੱਢੀਆਂ ਤੇ ਉਹਨਾਂ ਨੂੰ ਇੰਨਾ ਡਰ ਨਹੀਂ ਹੈਗਾ ਵੀ ਇੰਨੇ ਬੰਦੇ ਖੜੇ ਆ ਫਿਰ ਵੀ ਕੋਲੋਂ ਲੰਘ ਕੇ ਜਾ ਕੇ ਫਿਰ ਉਹ ਗਾਲਾਂ ਕੱਢ ਕੇ ਕੋਲੋਂ ਗਏ ਜੀ ਕੀ ਮੰਨਦੇ ਹੋ ਤੁਸੀਂ ਕਿਉਂ ਇਹ ਘਟਨਾ ਹੋਈ ਔਰ ਕੀ ਤੁਹਾਨੂੰ ਲੱਗਦਾ ਵੀ ਕਿਉਂ ਇਸ ਤਰ੍ਹਾਂ ਦਾ ਮਤਲਬ ਉਹਨਾਂ ਨੇ ਗੁੰਡਾਗਰਦੀ ਕੀਤੀ ਗੁੰਡਾਗਰਦੀ ਕੁਛ ਕਹਿ ਨਹੀਂ ਸਕਦੇ ਕਿਉਂਕਿ ਸਾਡਾ ਤਾਂ ਕਿਸੇ ਨਾਲ ਕੋਈ ਰੰਜ ਹੈ ਹੀ ਨਹੀਂ ਪਤਾ ਨਹੀਂ ਉਹਨਾਂ ਨੇ ਇਹੋ ਜਿਹੇ ਕਿਉਂ ਕਿਸ ਗੱਲ ਨੇ ਕੀਤਾ ਕੋਈ ਪੁਰਾਣੀ ਦੁਸ਼ਮਣੀ ਕੀ ਉਹਨਾਂ ਨੇ ਕੀ ਉਹਨਾਂ ਦਾ ਦਿਮਾਗ 'ਚ ਸੀ ਗੱਲ ਕੀ ਨਹੀਂ ਸੀ ਸਾਨੂੰ ਕੁਛ ਨਹੀਂ ਪਤਾ ਇਸ ਗੱਲ ਦਾ ਪਿਛਲੇ ਦਿਨਾਂ ਇੱਕ ਪਰਚਾ ਵੀ ਸ਼ਾਇਦ ਉਹਨਾਂ ਨੇ ਕਰਵਾਇਆ ਸੀ ਉਸ ਮੁੱਦੇ ਨੂੰ ਲੈ ਕੇ ਤਾਂ ਨਹੀਂ ਕੋਈ ਇਸ ਤਰ੍ਹਾਂ ਦਾ ਪਰ ਉਹ ਸਾਰਾ ਫੈਸਲਾ ਹੋ ਚੁੱਕਾ ਸੀ ਸਾਰੀ ਕੋਈ ਉਹਨਾਂ ਨਾਲ ਸਾਡਾ ਵੈਸੇ ਲਿੰਕ ਕੋਈ ਨਹੀਂ ਸੀ ਲੰਘਦੇ ਸੀ ਇੱਥੇ ਕਾਫੀ ਖੜੇ ਵੀ ਹੁੰਦੇ ਸੀ ਘਰ ਪਰ ਇਹੋ ਜਿਹੀ ਕੋਈ ਗੱਲ ਨਹੀਂ ਸੀ ਅਤੇ ਜਾਂ ਉਹਨਾਂ ਨੇ ਸਾਨੂੰ ਕੁਛ ਕਿਹਾ ਹੋਵੇ ਜਾਂ ਅਸੀਂ ਉਹਨਾਂ ਨੂੰ ਕੁਛ ਕਿਹਾ ਹੋਵੇ ਕਦੀ ਜੀ ਹੁਣ ਮੰਗ ਕੀ ਕਰ ਰਹੇ ਹੋ ਤੁਸੀਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਵੀ ਸਾਡੇ 'ਤੇ ਹੁਣ ਇੰਨਾ ਇੱਕ ਤਰ੍ਹਾਂ ਨਾਲ ਹਮਲਾ ਹੋਇਆ ਆ ਵੀ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਇਹਨਾਂ 'ਤੇ ਕਿਉਂਕਿ ਬੱਚੇ ਆ ਛੋਟੇ ਹਸਬੈਂਡ ਨੇ ਅੰਦਰ ਬਾਹਰ ਵੀ ਜਾਣਾ ਹੁੰਦਾ ਆ ਬਾਈ ਚਾਂਸ ਘੇਰ ਕੇ ਕਿਤੇ ਮਾਰਨ ਜੀ ਜਾਂ ਕੋਈ ਹਮਲਾ ਕਰਨ ਸਾਨੂੰ ਇੱਕ ਵਾਰੀ ਤਾਂ ਹੁਣ ਸਾਨੂੰ ਤਾਂ ਡਰ ਪੈ ਗਿਆ ਅਤੇ ਅਸੀਂ ਹੁਣ ਨਾ ਘਰੋਂ ਨਿਕਲ ਸਕਦੇ ਨਾ ਹਸਬੈਂਡ ਜਾ ਸਕਦੇ ਕਿਤੇ ਜੀ ਅਤੇ ਪਲੀਜ਼ ਪੁਲਿਸ ਨੂੰ ਰਿਕੁਐਸਟ ਹੈ ਵੀ ਉਹ ਕਾਰਵਾਈ ਕਰਨ ਇਹਨਾਂ 'ਤੇ ਨਵਦੀਪ ਕੁਮਾਰ ਧੂੜੀਆ ਬਾਰਡਰ ਰੋਡ 'ਤੇ ਆਪਣਾ ਘਰ ਹੈ ਸੈਣੀ ਵਾਲੇ ਚੌਂਕ 'ਤੇ ਰਾਤ 10:15 ਵਜੇ ਹਰਜਿੰਦਰ ਸਿੰਘ ਸੈਣੀ ਆਇਆ ਦਾਰੂ ਨਾਲ ਫੁੱਲ ਡੱਕਿਆ ਹੋਇਆ ਚਾਰ ਪੰਜ ਜਣੇ ਕਾਰ 'ਤੇ ਬੂਹੇ ਅੱਗੇ ਕਾਰ ਰੋਕ ਕੇ ਗਾਲ ਮੰਦਾ ਕੱਢਿਆ ਬੂਹੇ ਨੂੰ ਲੱਤਾਂ ਮਾਰਦਾ ਰਿਹਾ ਇੱਟਾਂ ਮਾਰਨ ਦੀ ਕੋਸ਼ਿਸ਼ ਕੀਤੀ ਅਤੇ ਇੰਨੀ ਦੇਰ ਨੂੰ ਅਸੀਂ ਰੌਲਾ ਪਾਇਆ ਮੁਹੱਲੇ ਵਾਲੇ ਆਏ ਕਾਰ ਲੈ ਕੇ ਫਰਾਰ ਹੋ ਗਏ ਮੈਂ ਥਾਣਾ ਸਿਟੀ ਫੋਨ ਕੀਤਾ ਉਹਨਾਂ ਪੀ ਸੀ ਆਰ ਮੁਲਾਜ਼ਮ ਭੇਜੇ ਦੁਬਾਰਾ ਫਿਰ ਕਾਰ ਰਿਟਰਨ ਟੱਪੀ ਸਾਡਾ ਰਸ਼ ਵੇਖ ਕੇ ਰੁਕੇ ਨਹੀਂ ਮੈਂ ਪੀ ਸੀ ਆਰ ਵਾਲਿਆਂ ਨੂੰ ਕਿਹਾ ਵੀ ਉਹ ਕਾਰ ਜਾ ਰਹੀ ਹੈ ਪੀ ਸੀ ਆਰ ਵਾਲੇ ਮਗਰ ਗਏ ਉਹਨਾਂ ਦੇ ਜਦੋਂ ਮਗਰ ਗਏ ਕਾਰ ਰੋਕ ਕੇ ਫਿਰ ਸਾਡੇ ਕੋਲ 5 ਮਿੰਟਾਂ ਬਾਅਦ ਵਾਪਿਸ ਆ ਗਏ ਵਾਪਿਸ ਆਏ ਮੈਂ ਕਿਹਾ ਕੀ ਗੱਲ ਉਹਨਾਂ ਨੂੰ ਤੁਸੀਂ ਰੋਕਿਆ ਕੋਈ ਕਾਰਵਾਈ ਨਹੀਂ ਕੀਤੀ ਕੁਛ ਨਹੀਂ ਕੀਤਾ ਕਹਿੰਦੇ ਜੀ ਉਹ ਸਾਡਾ ਮੁਲਾਜ਼ਮ ਹੈ ਹਰਜਿੰਦਰ ਸਿੰਘ SSP ਦਫ਼ਤਰ ਲੱਗਿਆ ਅਤੇ ਦਾਰੂ ਪੀਤੀ ਬਹੁਤ ਜ਼ਿਆਦਾ ਅਤੇ ਕਹਿੰਦਾ ਸਾਨੂੰ ਵੀ ਅੱਗੋਂ ਗਲ ਪੈਂਦਾ ਮੁੜ ਕੇ ਪੀ ਸੀ ਆਰ ਵਾਲੇ ਉਹਦੇ ਪਿੱਛੇ ਸੀਗੇ ਦੁਬਾਰਾ ਫਿਰ ਕਾਰ ਕੱਢੀ ਕੱਢ ਕੇ ਪੂਰਾ ਮੁਹੱਲੇ ਵਾਲੇ ਖੜ੍ਹੇ ਸੀਗੇ ਗਾਲ ਮੰਦਾ ਦੁਬਾਰਾ ਫਿਰ ਕੱਢ ਕੇ ਉੱਚੀ ਉੱਚੀ ਸ਼ੀਸ਼ੇ ਖੋਲ੍ਹ ਕੇ ਲੰਘ ਗਏ ਜੀ ਅਤੇ ਕਾਰਨ ਕੀ ਤੁਸੀਂ ਮੰਨਦੇ ਹੋ ਜਿਹੜਾ ਇਹ ਕਾਰਨ ਨਹੀਂ ਹੈ ਇਸ ਬੰਦੇ ਨਾਲ ਕੋਈ ਮੇਰਾ ਵਜੋ ਵਾਸਤਾ ਨਹੀਂ ਕੋਈ ਲਾਗਾ ਨਹੀਂ ਤਾਗਾ ਨਹੀਂ ਪਿੱਛੇ ਇੱਕ ਇੰਸੀਡੈਂਟ ਹੋਇਆ ਸੀਗਾ ਇਹਨਾਂ ਦਾ ਕੋਈ ਰਿਐਲਟਿਵ ਸੀ ਅਸੀਂ ਪੈਲੀ ਠੇਕੇ ਦਿੱਤੀ ਸੀ ਮੈਂਟਲੀ ਚਮਕੌਰ ਸਿੰਘ ਮੈਂਟਲੀ ਅਪਸੈਟ ਸੀਗਾ ਉਹਦਾ ਮੁੰਡਾ ਨਾਲ ਵੀ ਸੀ ਅਤੇ ਕਿੰਨੇ ਜਾਣੇ ਸੀ ਜੀ ਟੋਟਲ ਕਾਰ ਦੇ ਵਿੱਚ ਕਾਰ ਦੇ ਵਿੱਚ ਬਾਹਰ ਜਿਹੜੇ ਚਾਰ ਨਿਕਲੇ ਇੱਕ ਕਾਰ ਦੇ ਵਿੱਚ ਬੈਠਾ ਰਿਹਾ ਜੀ ਅੱਛਾ ਜੀ ਕੌਣ ਕੌਣ ਯਾਰ ਯਾਰ ਤਾਂ ਤੁਸੀਂ ਬੋਲ ਰਹੇ ਸਾਨੂੰ ਬੋਲ ਲੈਂਦੇ ਇਹ ਤਾਂ ਪੰਜਾਬ ਪੁਲਿਸ ਦੇ ਨਾਮ 'ਤੇ ਧੱਬਾ ਹੈ ਪੰਜਾਬ ਪੁਲਿਸ ਦੀ ਅਸੀਂ ਰਿਸਪੈਕਟ ਕਰੀ ਦੀ ਹੈ ਲੋਕਡਾਊਨ ਦੌਰਾਨ ਪੰਜਾਬ ਪੁਲਿਸ ਨੇ ਜੋ ਆਦੀ ਭੂਮਿਕਾ ਨਿਭਾਈ ਹੈ ਅਸੀਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੇ ਹਾਂ ਜੀ ਅਤੇ ਸਾਡੀ ਤਾਂ ਮੰਗ ਇਹੀ ਹੈ ਵੀ ਇਸ ਬੰਦੇ 'ਤੇ ਬਣਦੀ ਕਾਰਵਾਈ ਕੀਤੀ ਜਾਵੇ ਇਹੋ ਜਿਹਾ ਮੁਲਾਜ਼ਮ ਪੰਜਾਬ ਪੁਲਿਸ ਦੇ ਨਾਮ 'ਤੇ ਧੱਬਾ ਹੀ ਹੈ ਜੀ ਤੁਸੀਂ ਪਛਾਣਦੇ ਹੋ ਜੀ ਉਹ ਬੰਦਿਆਂ ਨੂੰ ਕੌਣ ਸੀਗੇ ਉਹ ਹਾਂਜੀ ਇੱਕ ਜਿਹੜਾ ਨਾਲ ਗੁਰਜਿੰਦਰ ਸਿੰਘ ਸਨ ਆਫ ਚਮਕੌਰ ਸਿੰਘ ਵਿਲੇ ਸੈਣੀਆਂ ਅਤੇ ਇੱਕ ਉਹ ਹਰਜਿੰਦਰ ਸਿੰਘ ਸੈਣੀ SSP ਆਫਿਸ ਮੁਲਾਜ਼ਮ ਹੈ ਜੀ ਦਾਰੂ ਪੀਤੀ ਸੀਗੀ ਅਤੇ ਇਹਨਾਂ ਤੋਂ ਜੇ ਉਹ ਅੱਜ ਹਰਕਤ ਕੀਤੀ ਹੈ ਜੇ ਕਿਤੇ ਗੇਟ ਖੁੱਲ੍ਹਿਆ ਹੁੰਦਾ ਜਾਂ ਕੁਛ ਹੈ ਸਾਡੇ 'ਤੇ ਕੋਈ ਜਾਨਲੇਵਾ ਹਮਲਾ ਵੀ ਕਰ ਸਕਦੇ ਸੀਗੇ ਬੱਚੇ ਸੁੱਤੇ ਸੀਗੇ ਜਦੋਂ ਅਸੀਂ ਮੁਹੱਲੇ ਵਾਲੇ ਆਏ ਅਸੀਂ ਬਾਹਰ ਨਿਕਲੇ ਇੰਨੀ ਦੇਰ ਨੂੰ ਕਾਰ ਭਜਾ ਕੇ ਲੈ ਗਏ ਕਿੰਨੇ ਵਜੇ ਦੀ ਘਟਨਾ ਹੈਗੀ ਇਹ ਤਕਰੀਬਨ 10:16 ਦੇ ਮੇਰੇ ਕੋਲ CCTV ਫੋਟੇਜ ਸਾਰੀ ਹੈ ਜੀ ਅੱਛਾ ਜੋ ਕਿ ਮੇਰੇ CCTV ਕੈਮਰੇ ਲੱਗੇ ਉਹਨਾਂ ਦੇ ਵਿੱਚ ਸਾਰੀ ਉਹਨਾਂ ਦੀ ਫੋਟੇਜ ਆਈਆਂ ਹੋਈਆਂ ਨੇ ਸਾਰੀਆਂ ਟੋਟਲੀ
की मांग कर रहे हो जी? मंग जी है, मुलाजम जो है आपकी वर्दी का धौंस जमांदा है जी, ते मेरे नाल कोई ना कोई गलत हरकत कर सकता है या मैनू जानलेवा हमला कर सकता है, जिवें कि मैं इहदे कानूनी बनदी कारवाई की जाए, एक इहनू नौकरी तो सस्पेंड किया जाए जो कि आदि वर्दी का धौंस जमांदा है ते गल पैंदा है जी। की नाम है तुहाडा जी? मेरा नाम शेर सिंह जी, मैं इत्थे इस मोहल्ले च रहना। ਅਸੀਂ ਇਹਨਾਂ ਦੇ ਜਦੋਂ ਸ਼ੋਰ ਸ਼ਰਾਬਾ ਸੁਣਿਆ ਜ਼ੋਰ ਦੀ, ਮੈਂ ਆਪਦੀ ਗਲੀ ਦੇ ਵਿੱਚ ਬਾਹਰ ਬੈਠਾ ਸੀ, ਇੰਨਾ ਕੁ ਸ਼ੋਰ ਸ਼ਰਾਬਾ ਸੀ ਕਿ ਇੱਥੋਂ ਮੇਰਾ 2 ਕਿੱਲੇ ਘਰ ਆ ਗਲੀ ਦੇ ਵਿੱਚ, ਅਤੇ ਮੇਰੇ ਨਾਲ ਸਾਥੀ ਇੱਕ ਬੈਠਾ, ਉਹਨੇ ਆਖਿਆ ਵੀ ਉੱਧਰ ਕੋਈ ਲੜਾਈ ਦੜਾਂਗਾ ਹੋ ਰਿਹਾ। ਅਸੀਂ ਜਦੋਂ ਆਏ ਹਾਂ ਉੱਧਰ ਸਾਡੇ ਗੁਆਂਢ ਵੀ ਭੱਜੇ, ਜਦ ਤੱਕ ਉਹ ਕਾਫੀ ਗਾਲੀ ਗਲੋਚ ਕਰਦੇ ਪਏ ਸੀ। ਜਦੋਂ ਅਸੀਂ ਇੱਥੇ ਬਰਾਬਰ ਆਏ ਉਹਨਾਂ ਨੇ ਦੇਖਿਆ ਵੀ ਬੰਦੇ ਇੱਧਰੋਂ ਵੀ ਆ ਗਏ ਇੱਧਰੋਂ ਵੀ ਆ ਗਏ, ਅਤੇ ਉਹ ਕਾਰ ਭਜਾ ਕੇ ਅਤੇ ਲੈ ਗਏ। ਅੱਛਾ, ਫਿਰ ਦੁਬਾਰਾ ਜਦੋਂ ਇਕੱਠ ਹੋ ਗਿਆ ਸੀ ਸਾਰੇ, ਇਹ ਵੀ ਵਿਚਾਰੇ ਬਾਹਰ ਨਿਕਲਿਆ, ਜਿਹਦੇ ਨਾਲ ਦੇਖਿਆ ਵੀ ਇਸ ਤਰ੍ਹਾਂ ਆਹ ਕੰਡੀਸ਼ਨ, ਇਹਨਾਂ ਨੇ ਪੀ ਸੀ ਆਰ ਵਾਲਿਆਂ ਨੂੰ ਫੋਨ ਕੀਤਾ, ਉਹ ਆਏ, ਉਹਨਾਂ ਨੇ ਦੱਸਿਆ ਵੀ ਆਹ, ਇਹਨਾਂ ਦੱਸਿਆ ਵੀ ਆਹ ਗੱਲ ਹੈ, ਉਹ ਫਿਰ ਉਹਨਾਂ ਦੇ ਮਗਰ ਗਏ। ਉਹ ਕਾਰ ਇੱਥੋਂ ਵਾਪਸੀ ਗਈ ਸੀ, ਉੱਧਰੋਂ ਆ ਕੇ ਫਿਰ ਵਾਪਸੀ ਗਈ ਸੀ, ਅਤੇ ਉਹ ਮਗਰ ਗਏ ਅਤੇ ਅੱਗੇ ਜਾ ਕੇ ਉਹਨਾਂ ਨੇ ਕਾਰ ਨੂੰ ਰੋਕਿਆ ਅਤੇ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਜਾਂ ਕਿਸ ਤਰ੍ਹਾਂ ਵੀ ਕੀਤਾ, ਉਹ ਆਏ ਨੇ ਅਤੇ ਉਹਦੇ ਮਗਰ ਮਗਰ ਹੀ ਉਹ ਆਏ ਨੇ, ਉਹ ਇੱਥੇ ਫਿਰ ਗਾਲ ਗਲੋਚ ਕਰਕੇ ਰੈਸ਼ ਇੰਨਾ ਬੋਲੇ ਕਿ ਵੀ ਸੁਣਨ ਦੇ ਕਾਬਲ ਨਹੀਂ। ਜੇ ਇਸ ਤਰ੍ਹਾਂ ਦੀ ਘਟਨਾ ਹੋਵੇਗੀ ਤਾਂ ਆਮ ਲੋਕਾਂ ਦਾ ਕੀ ਹੋਵੇਗਾ? ਗਰੀਬ ਗੁਰਬੇ ਦਾ ਤਾਂ ਕੁਛ ਨਹੀਂ ਵੱਟਿਆ ਜਾਂਦਾ, ਜਿਵੇਂ ਹੁਣ ਇਹ ਦੱਸ ਰਹੇ ਨੇ, ਇਹਨਾਂ ਨੇ ਦੱਸਣ ਦੇ ਮੁਤਾਬਕ ਉਹ ਪੰਜਾਬ ਪੁਲਿਸ ਦੇ ਵਿੱਚ ਲੱਗਾ, ਪੰਜਾਬ ਪੁਲਿਸ ਕਿਸੇ ਦਾ ਬੁਰਾ ਕਰਨ ਦੇ ਵਿੱਚ ਨਹੀਂ ਹੈਗੀ, ਲੇਕਿਨ ਉਹਦੇ ਵਿੱਚ ਜਿਹੜੇ ਮੁਲਾਜ਼ਮ ਇਸ ਤਰ੍ਹਾਂ ਦੇ ਕਾਲੀਆਂ ਭੇਡਾਂ ਨਾ, ਉਹਨਾਂ ਨੂੰ ਸਰਕਾਰ ਨੂੰ ਚਾਹੀਦਾ ਵੀ ਉਹਨਾਂ ਦੇ ਖਿਲਾਫ਼ ਬਣਦੀ ਕਾਰਵਾਈ ਕਰੇ ਅਤੇ ਉਹਨਾਂ ਨੂੰ ਨੌਕਰੀ ਤੋਂ ਸਸਪੈਂਡ ਕਰੇ। ਜਦੋਂ ਤੁਸੀਂ ਇੱਥੇ ਪਹੁੰਚੇ ਤੱਕ ਤੁਸੀਂ ਕੀ ਦੇਖਿਆ, ਕੀ ਹੋ ਰਿਹਾ ਸੀ ਇੱਥੇ? ਉਦੋਂ ਉਹ ਕਾਰ ਦੇ ਵਿੱਚ ਇੱਕ ਨੂੰ ਧੱਕਾ ਮਾਰ ਕੇ ਵਿੱਚ ਵਾਲ ਕੇ ਫਟਾਫਟ ਉਹਨੇ ਕਾਰ ਭਜਾ ਕੇ ਲੈ ਗਿਆ, ਉਦੋਂ ਸਾਡੇ ਸਾਹਮਣੇ ਲੈ ਕੇ ਗਿਆ, ਕਿਉਂਕਿ ਉਹਨੇ ਵੇਖਿਆ ਵੀ ਬੰਦੇ ਆ ਗਏ, ਗੈਦਰਿੰਗ ਹੋ ਗਈ ਵੀ ਸਾਨੂੰ ਕੁੱਟਣ ਮਾਰਨਗੇ, ਅਤੇ ਇਸ ਕਰਕੇ ਫਿਰ ਉਹ ਭੱਜ ਗਏ। ਹਾਂਜੀ, ਕੀ ਮੰਗ ਕਰਦੇ ਹੋ ਤੁਸੀਂ? ਅਸੀਂ ਮੰਗ ਇਹੀ ਹੋ ਕਰ ਰਹੇ ਵੀ ਐਸੇ ਜਿਹੜੇ ਮੁਲਾਜ਼ਮ ਇਹਨਾਂ ਨੇ ਰੱਖੇ ਨੇ ਜਾਂ ਕੋਈ ਵੀ ਸਰਕਾਰ ਦੇ ਅੰਡਰ ਆਉਂਦੇ ਨੇ, ਇਸ ਤਰ੍ਹਾਂ ਦਾ ਕੋਈ ਵੀ ਜਿਹੜਾ ਮੁਲਾਜ਼ਮ ਗਲਤ ਮੁਲਾਜ਼ਮ ਉਹਦੇ ਖਿਲਾਫ਼ ਕਾਨੂੰਨੀ ਕਾਰਵਾਈ ਹੋਵੇ, ਬਣਦੀ ਕਾਰਵਾਈ ਕੀਤੀ ਜਾਵੇ ਅਤੇ ਇਹਨਾਂ ਨੂੰ ਨੌਕਰੀ ਤੋਂ ਸਸਪੈਂਡ ਕੀਤਾ ਜਾਵੇ ਤਾਂ ਕਿ ਲੋਕਾਂ ਦੀ ਸ਼ਾਂਤੀ ਬਹਾਲ ਰਹੇ, ਕਿਸੇ ਨੂੰ ਦਹਿਸ਼ਤਗਰਦੀ ਦੇ ਵਿੱਚ ਨਾ ਪਾਉਣ, ਇਹ ਦਹਿਸ਼ਤ ਆਪਦੀ ਬਣਾਉਂਦੇ ਨੇ, ਅਤੇ ਇਹਨਾਂ ਦੇ ਬਣਦੀ ਕਾਰਵਾਈ ਹੋਣੀ ਜ਼ਰੂਰੀ ਆ, ਸਾਡੀ ਦਾ ਮੰਗ ਹੈ ਜੀ। ਸਰ, ਇੱਕ ਰਾਤ ਮਾਮਲਾ ਹੋਇਆ ਸੀਗਾ ਜਿਹਦੇ ਵਿੱਚ ਕੁਛ ਵਿਅਕਤੀਆਂ ਵੱਲੋਂ ਘਰ 'ਤੇ ਹਮਲਾ ਕੀਤਾ ਗਿਆ, ਸਰ ਉਹ ਕੀ ਮਾਮਲਾ ਸੀ? ਮੈਂ ਰਾਤ ਗਸ਼ਤ 'ਤੇ ਸੀ ਤਾਂ ਮੁਨਸ਼ੀ ਜੀ ਕੋਲੋਂ ਦਰਖਾਸਤ ਦੇਣ ਆਏ ਸੀ, ਮੈਨੂੰ ਉਹਨਾਂ ਨੇ ਫੋਨ ਕੀਤਾ ਸੀ ਕਿ ਇਸ ਤਰ੍ਹਾਂ ਚੋਨੀ ਧੂੜੀ ਇਹਦੇ ਘਰ 'ਤੇ ਕਿਸੇ ਨੇ ਧੱਕੇ ਧੁੱਕੇ ਮਾਰੇ ਅਤੇ ਜਾ ਕੇ ਪਤਾ ਕਰੋ। ਜਦੋਂ ਮੈਂ ਉੱਥੇ ਪਹੁੰਚਿਆ ਉਸ ਤੋਂ ਪਹਿਲਾਂ ਉਹ ਬੰਦੇ ਜਾ ਚੁੱਕੇ ਸੀ ਅਤੇ ਹੁਣ ਅਜੇ ਜਾਂਚ ਜਾਰੀ ਹੈ, ਜਿਸ ਤਰ੍ਹਾਂ ਦੀ ਵੀ ਸੂਰਤ ਹੋਵੇਗੀ ਉਸ ਤਰ੍ਹਾਂ ਦੀ ਕਾਰਵਾਈ ਅਮਲ 'ਚ ਦਿੱਤੀ ਜਾਵੇ। ਕੋਈ ਪਤਾ ਲੱਗਿਆ ਜੀ ਬੰਦੇ ਕੌਣ ਸੀ ਜੀ? ਪਤਾ ਕਰ ਰਹੇ ਹਾਂ। ਕਿੰਨੇ ਬੰਦੇ ਸੀ ਇਹ ਪਤਾ ਲੱਗਿਆ? ਮਤਲਬ ਵੀਡੀਓ ਤੋਂ ਉਹਨਾਂ ਦੱਸਣ ਮੁਤਾਬਕ 4 ਬੰਦੇ ਹੈ। ਅੱਛਾ ਜੀ, ਹਾਂਜੀ।